is Thank you.
आप जी दे दर कर दे पीतवा श्री सुखमनी साहिब सेवा सचिव पटियाला दे समूह मेंबरां ने आप जी दे चरणां च जोधरी बेनती कीती पातशाह आपने बख्शिश करके दासां दीआं बेनतीआं प्रवान कर दे भाई श्री सुखमनी साहिब सेवा सचिव दे सुखमनी भवन विखे अपने मुबारक चरण पा के भवन ਪ੍ਰਵਾਨ ਕੀਤਾ ਸੱਚੇ ਪਾਤਸ਼ਾਹ ਆਪ ਦਾ ਕੋਟਾਨ ਕੋਟ ਸ਼ੁਕਰ ਹੈ ਧੰਨਵਾਦ ਹੈ ਪਾਤਸ਼ਾਹ ਜੀ ਆਪ ਆਪਣੀ ਰਹਿਮਤ ਮੇਰ ਬਖਸ਼ਿਸ਼ ਕਰਨੀ ਸ੍ਰੀ ਸੁਖਮਨੀ ਸਾਹਿਬ ਸੇਵਾ ਸਚੀ ਦੇ ਮੈਂਬਰਾਂ ਨੂੰ ਹੋਰ ਸੇਵਾ ਕਰਨ ਦਾ ਬਲ ਬੁੱਧੀ ਹਿੰਮਤ ਬਖਸ਼ੀ ਸੱਚੇ ਪਾਤਸ਼ਾਹ ਆਪ ਜੀ ਦੇ ਹਜ਼ੂਰ ਅੰਮ੍ਰਿਤ ਵੇਲੇ ਤੋਂ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਹੋਏ ਨੇ ਉਪਰੰਤ ਸ਼ਬਦ ਕੀਰਤਨ ਹੋਏ ਅਨੰਦ ਸਾਹਿਬ ਦੀਆਂ ਛੇ ਪੌੜੀਆਂ ਦਾ ਉਚਾਰ ਕੀਤਾ ਗਿਆ ਪਾਠ ਕਰਦੇ ਕੀਰਤਨ ਕਰਦੇ ਆਪ ਜੀ ਦੇ ਸਨਮੁਖ ਵਿੱਚ ਵਿਚਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਬੇਦਬੀਆਂ ਉਕਾਈਆਂ ਹੋ ਗਈਆਂ ਹੁੰਦੀਆਂ ਅਣਜਾਣ ਬੱਚੇ ਜਾਣ ਕੇ ਖਿਮਾ ਕਰਨੀ ਹੈ ਪੌੜੀ ਸਮਰਥ ਸੋਹਣੇ ਸੁਹਾਵਣੇ ਸਮੇਂ ਵਿੱਚ ਸੱਚੇ ਪਾਤਸ਼ਾਹ ਆਪ ਜੀ ਦੇ ਦਰ ਕਰਦੇ ਪੀਰਾਂ ਸਮੂਹ ਮੈਂਬਰਾਂ ਵੱਲੋਂ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਕੇ ਹਾਜ਼ਰ ਕੀਤੀ ਬੇਅੰਤ ਮਾਇਆ ਦੱਸਣੀ ਭੇਟ ਹਾਜ਼ਰ ਕੀਤੀ ਹੈ ਗੁਰੂ ਦੀ ਸਿਹਤ ਸੰਸਥਾ ਲਈ ਲੰਗਰ ਹਾਜ਼ਰ ਕੀਤੀ ਆਪ ਬਖਸ਼ਿਸ਼ ਕਰੋ ਲੰਗਰ ਪ੍ਰਸ਼ਾਦ ਆਪ ਜੀ ਦੇ ਦਰ ਪ੍ਰਵਾਨ ਹੋਵੇ ਪ੍ਰਵਾਨ ਹੋਇਆ ਪ੍ਰਸ਼ਾਦ ਸਾਧ ਸੰਗ ਤੀਰਥ ਨੀ ਗਾਇਕ ਹੋਵੇ ਮੇਰਾ ਦੇ ਸਾਈਂ ਸੱਚੇ ਪਾਤਸ਼ਾਹ ਆਪ ਜੀ ਦੇ ਕਿਰਪਾ ਸਮਾਪਤੀ ਉਪਰੰਤ ਆਪ ਜੀ ਦੀ ਕਿਰਪਾ ਦੁਆਰਾ ਫ੍ਰੀ ਮੈਡੀਕਲ ਕੈਂਪ ਲਗਾਇਆ ਜਾ ਰਿਹਾ ਅੱਗੇ ਪਾਤਸ਼ਾਹ ਇਹ ਵਜੇ ਕਾਰਜ ਆਪ ਕਰਵਾਉਂਦੇ ਰਹਿਣਾ ਮੇਰਾ ਸਾਈਂ ਸਿਹਤ ਦਾਤਾ ਜੀ ਉਪਰੀ ਆਈਆਂ ਸੰਗਤਾਂ ਦੀ ਹਾਜ਼ਰੀ ਦਰ ਪ੍ਰਵਾਨ ਕਰਨੀ ਕਦਮ ਲੇਖੇ ਲਵਾਈ ਤੁਰਤੂ ਭੇਟਾ ਪ੍ਰਵਾਨ ਕਰਨੀ ਸਭਨਾਂ ਦੀਆਂ ਸ਼ੁਭ ਮਨੋਕਾਮਨਾ ਪੂਰਨ ਕਰਨੀਆਂ ਕਿਰਪਾਲੂ ਜੀ ਹੋ ਮੇਰ ਕਰੋ ਮੈਡੀਕਲ ਕੈਂਪ ਲਾਉਣ ਦੀ ਆਗਿਆ ਬਖਸ਼ੋ ਰਹਿਤਾ ਮੇਰਾ ਬਖਸ਼ਾ ਕਰੋ ਸੱਚੇ ਪਾਤਸ਼ਾਹ ਕਰਾ ਪ੍ਰਸ਼ਾਦ ਜੀ ਦੇ ਲੰਗਰ ਆਪ ਜੀ ਦੇ ਦਰ ਪ੍ਰਵਾਨ ਹੋਵੇ ਪ੍ਰਵਾਨ ਹੋਇਆ ਪ੍ਰਸ਼ਾਦ ਸਾ ਸੱਚੀ ਰਤਨ ਲਾਇਕ ਹੋਵੇ ਜੋ ਛਕੇ ਆਪ ਦਾ ਪਵਿੱਤਰ ਨਾਮ ਸਤਨਾਮ ਸ੍ਰੀ ਵਾਹਿਗੁਰੂ ਦਾ ਜਾਪ ਕਰੇ ਬਖਸ਼ਿਸ਼ ਕਰੋ ਰਹਿਮਤ ਕਰੋ ਆਪਣੇ ਰਾਹੀ ਹੁਕਮਨਾਮੇ ਬਖਸ਼ ਕੇ ਸੰਤਾਂ ਨੂੰ ਕਿਰਪਾਨ ਕਰੋ ਸੁਖ ਹੋਵੇ ਨਾਮ ਚਿਤਾਵੇ ਨਾਨਕ ਨਾਮ ਸ਼ਬਦ ਮੈਨੇ ਰਾਜੇ ਚਰਨ ਜੋ ਸਾਕਰ ਜਸ ਗਾਇਓ
ਸੰਤ ਚਰਨ ਕਰ ਸੀਸ ਧਰ ਹਰ ਨਾਮ ਧਿਆਇਓ ਸਰਬਨੀਸ ਨੂੰ ਹਰ ਹਰ ਹਰੇ ਠਾਕਰ ਜਸ ਗਾਇਓ ਸੰਤ ਚਰਨ ਕਰ ਸੀਸ ਧਰ ਹਰ ਨਾਮ ਧਿਆਇਓ ਕਰ ਕਿਰਪਾ ਦਿਆਲ ਪ੍ਰਭ ਇਹ ਨਿਤ ਸਿੱਧ ਪਾਓ ਸੰਤ ਨਾ ਕੀ ਰੇਣਕਾ ਲੈ ਮਾਥੇ ਰਵਾਉ ਰਹਾਉ ਨੀਚ ਤੇ ਨੀਚ ਅਤ ਨੀਚ ਹੋਏ ਕਰ ਬਿਨਿਓ ਬੁਲਾਉ ਪਾਉ ਮਰੋਵਾ ਆਪ ਤਿਆਗ ਸਤ ਸੰਗਤ ਸਮਾਉ ਸਾਸ ਸਾਸ ਨਾ ਵਿਸਰੇ ਅਨ ਕਥੇ ਨਾ ਧਾਓ ਸਫਲ ਦਰਸ਼ਨ ਗੁਰ ਭੇਟੀਐ ਮਾਨ ਮੋਹ ਮਿਟਾਓ ਸਤ ਸੰਤੋਖ ਦਇਆ ਧਰਮ ਸਿੰਗਾਰ ਬਣਾਓ ਸਫਲ ਸੁਆਗਣ ਨਾਨਕਾ ਆਪਣੇ ਪ੍ਰਭ ਪਾਓ ਸਤ ਸੰਤੋਖ ਦਇਆ ਧਰਮ ਸਿੰਗਾਰ ਬਣਾਓ ਸਫਲ ਸੁਆਗਣ ਨਾਨਕਾ ਆਪਣੇ ਪ੍ਰਭ ਪਾਓ ਚੜ੍ਹਦੀ ਜੋਤ ਜੁਗੋ ਜੁਗਾਲ ਕਰੋ ਰਸਤਾ ਪਵਿੱਤਰ ਫਤਿਹ ਜਾ ਫਤਿਹ ਦਿਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਸੁਖਮਨੀ ਸਾਹਿਬ ਜ਼ਿਲ੍ਹਾ ਸੋਸਾਇਟੀ ਪਟਿਆਲਾ ਵੱਲੋਂ ਕੀਤਾ ਗਿਆ ਹਫ਼ਤਾਵਾਰੀ ਪ੍ਰੋਗਰਾਮ ਜੋ ਕਿ ਹਰ ਐਤਵਾਰ ਨੂੰ ਸਵੇਰੇ 6:30 ਤੋਂ ਲੈ ਕੇ 9:30 ਵਜੇ ਤੱਕ ਕੀਤੇ ਜਾਂਦੇ ਹਨ ਪਹਿਲਾਂ ਇਹ ਟਾਈਮ 7:00 ਤੋਂ ਲੈ ਕੇ 10:00 ਤੱਕ ਸੀ ਪਰ ਮੌਸਮ ਦੀ ਤਬਦੀਲੀ ਕਰਕੇ ਇਹ ਪ੍ਰੋਗਰਾਮ 6:30 ਤੋਂ ਲੈ ਕੇ 9:30 ਤੱਕ ਕੀਤੇ ਗਏ ਹਨ ਸਾਰੇ ਮੈਂਬਰਾਂ ਬੇਨਤੀ ਕੀਤੀ ਜਾਂਦੀ ਹੈ ਕਿ ਜਿਹੜੇ ਵੀ ਮੈਂਬਰ ਆਏ ਨੇ ਕਿਰਪਾ ਕਰਕੇ ਨੋਟ ਕਰ ਲੈਣ ਅਗਰ ਤੋਂ ਇਹ ਪ੍ਰੋਗਰਾਮ 6:30 ਤੋਂ ਲੈ ਕੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਮਰ ਦੀ ਖੁਸ਼ੀ ਵਿੱਚ ਸਭ ਤੋਂ ਪਹਿਲਾਂ ਉੱਥੇ ਦੇ ਮੁੱਖ ਨੂੰ ਸਿਰਪਾ ਦੁਆਰਾ ਸਮਾਗਮ ਕੀਤਾ ਜਾਂਦਾ ਹੈ ਇਸ ਦੀ ਸੇਵਾ ਜੋ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਫੌਂਡਰ ਸਰਦਾਰ ਜਸਵੀਰ ਸਿੰਘ ਜੀ ਕਰ ਰਹੇ ਹਨ ਜਿਨ੍ਹਾਂ ਦੀ ਬਦੌਲਤ ਅੱਜ ਸੁਖਮਨੀ ਭਵਨ ਬਣਿਆ ਹੈ ਮੈਂ ਸਭ ਤੋਂ ਪਹਿਲਾਂ ਉਹਨਾਂ ਬੇਨਤੀ ਕਰਾਂਗਾ ਕਿ ਆ ਕੇ ਸਾਡੇ ਸੇਵਾਦਾਰ ਸਰਦਾਰ ਰਜਿੰਦਰਪਾਲ ਜੀ ਨੂੰ ਆਪਣਾ ਸੇਵਾ ਪ੍ਰਾਪਤ ਕਰਨ ਕਿਉਂਕਿ ਜੋ ਮੈਂ ਗੁਰੂ ਮਹਾਰਾਜ ਜੀ ਸੁਰੀ ਜੀ ਕਰ ਦੱਸ ਰਿਹਾ ਜੋ ਭਾਈਆਂ ਚੋਂ ਕਰ ਰਹੇ ਹਨ ਸ਼ਾਇਦ ਸਾਰੇ ਮੈਂਬਰ ਦੀ ਭਾਈ ਨਹੀਂ ਕਰ ਸਕਦੇ ਬੋਲੇ ਸੋ ਨਿਹਾਲ
ਸਰ ਲਿੰਕ ਬੰਦਾ ਜੀ ਉਹ ਵੀ ਪੰਜ ਸੱਤ ਵਿਸ਼ ਪਹੁੰਚੇ ਜਾਂਦੇ ਹਨ। ਸਰਦਾਰ ਮਨਜੀਤ ਸਿੰਘ ਜੀ ਜੋ ਕਿ ਡਾਕਟਰ ਮਨਜੀਤ ਸਿੰਘ ਦੇ ਪਿਤਾ ਜੀ ਆਏ ਨਾ, ਡਾਕਟਰ ਥੋੜੀ ਤੱਕ ਪਹੁੰਚੇ ਨਾ, ਉਹਨਾਂ ਬੇਨਤੀ ਕਰਨਾ ਸਾਡੇ ਸੀਨੀਅਰ ਵੀਰ ਗੁਚਰ ਜੀ ਪ੍ਰਦੇਸ਼ੀ ਕੋਲ ਆਪਣਾ ਰਿਪੋਰਟ ਕਰ ਦਿੰਦੇ। ਬਾਕੀ ਭਾਈ ਬੋਲ ਸਰਦਾਰ ਜਤਿੰਦਰ ਸਿੰਘ ਜੀ ਬੋਲੀ ਬੇਟੀ ਕਾ ਨਾਮ ਜੀ ਬੋਲਦੇ ਬੋਲੇ Bye.
Thank you.
ਸ਼੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਜਿਸਨੇ ਸਾਰੀ ਦੁਨੀਆਂ ਦੇ ਵਿੱਚ ਨਾਮ ਪੈਦਾ ਕੀਤਾ ਹੈ ਅਤੇ ਗੁਰਬਾਣੀ ਦੀ ਇਹ ਮਹਾਨ ਪਵਿੱਤਰ ਬਾਣੀ ਜਿਸ ਵੀ ਸਾਰੇ ਸੰਸਾਰ ਦੇ ਲੋਕਾਂ ਨੂੰ ਸੁੱਖ ਦੇਣ ਦੀ ਸਮਰੱਥਾ ਹੈ ਉਸ ਪਵਿੱਤਰ ਬਾਣੀ ਦੇ ਨਾਮ ਉੱਤੇ ਬਣੀ ਹੋਈ ਸ਼੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਅਤੇ ਇਸ ਦੇ ਸਾਰੇ ਮੈਂਬਰ ਭਾਗਾਂ ਵਾਲੇ ਹਨ ਜਿਨ੍ਹਾਂ ਉੱਤੇ ਗੁਰੂ ਨੇ ਬਖਸ਼ਿਸ਼ ਕਰਕੇ ਸ਼੍ਰੀ ਸੁਖਮਨੀ ਸਾਹਿਬ ਸੁਸਾਇਟੀ ਦੇ ਬੈਨਰ ਹੇਠਾਂ ਉਹਨਾਂ ਨੂੰ ਸਰਬੱਤ ਦੇ ਭਲੇ ਲਈ ਲੋਕਾਂ ਦੀ ਸੇਵਾ ਲਈ ਇਹ ਸੁਨਹਿਰਾ ਸਮਾਂ ਆਪਣੀ ਜ਼ਿੰਦਗੀ ਦੇ ਵਿੱਚ ਪ੍ਰਦਾਨ ਕੀਤਾ ਹੈ। ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਮੇਰੇ ਬਾਲ ਸਿਖਾਈ ਮਿੱਤਰ ਸਰਦਾਰ ਜਸਵੀਰ ਸਿੰਘ ਜੀ ਉਹਨਾਂ ਦੇ ਸਾਰੇ ਸਾਥੀ ਅੱਜ ਅੱਧੀ ਸਦੀ ਦੇ ਗਰੀਬ ਸਮਾਂ ਹੋ ਗਿਆ ਹੈ ਜੋ ਸਤਿਗੁਰ ਨੇ ਆਪਣੀ ਸੇਵਾ ਵਾਲੇ ਪਾਸੇ ਸਾਨੂੰ ਸਾਰਿਆਂ ਨੂੰ ਲਾਇਆ ਸੀ। ਇਹ ਜ਼ਿੰਦਗੀ ਦਾ ਲੰਬਾ ਸਮਾਂ ਸਾਡੇ ਸਾਰਿਆਂ ਲਈ ਇੱਕ ਪ੍ਰੇਰਣਾ ਦਾ ਸੋਮਾ ਹੈ ਕਿ ਕਿਤਨੀ ਚੰਗੀ ਕਿਸਮਤ ਹੈ ਸਾਰਿਆਂ ਦੀ ਕਿ ਸਾਰੀ ਉਮਰ ਬਚਪਨ ਤੋਂ ਲੈ ਕੇ ਹੁਣ ਤੱਕ ਗੁਰੂ ਦੇ ਗਾਡੀ ਮਾਰਗ ਉੱਤੇ ਚੱਲਣ ਵਾਸਤੇ ਸਾਨੂੰ ਸ਼੍ਰੀ ਸੁਖਮਨੀ ਸਾਹਿਬ ਤੋਂ ਪ੍ਰੇਰਣਾ ਮਿਲਦੀ ਰਹੀ ਹੈ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ ਭਗਤ ਜਨਾਂ ਕੇ ਮਨ ਵਿਸਰਾਮ। ਇਸ ਤੋਂ ਵੱਡੀ ਖੁਸ਼ੀ ਨਹੀਂ ਹੋ ਸਕਦੀ ਕਿ ਲੋਕਾਂ ਦੇ ਦੁੱਖਾਂ ਦਰਦਾਂ ਤਕਲੀਫਾਂ ਬਿਮਾਰੀਆਂ ਦਾ ਨਾਸ਼ ਕਰਨ ਲਈ ਜਿੱਥੇ ਇਹ ਸੁਸਾਇਟੀ ਘਰ ਘਰ ਵਿੱਚ ਜਾ ਕੇ ਸ਼੍ਰੀ ਸੁਖਮਨੀ ਸਾਹਿਬ ਦਾ ਪਾਠ ਕਰਦੀ ਹੈ ਉੱਥੇ ਨਾਲ ਹੀ ਰੋਗੀ ਕਾ ਪ੍ਰਭੋ ਰੋਗ ਦੁਖੀ ਕਾ ਮਿਟਾਵੋ ਪ੍ਰਭ ਸੋਗ ਰੋਗੀਆਂ ਦੇ ਰੋਗਾਂ ਨੂੰ ਖੰਡਨ ਕਰਨ ਲਈ ਅਤੇ ਵਧੀਆ ਮੈਡੀਕਲ ਕੈਂਪ ਲਾਉਣੇ ਅਤੇ ਸੇਵਾ ਦੇ ਨਾਲ ਸਿਮਰਨ ਜਿਹੜਾ ਵੀ ਇਸ ਸੁਸਾਇਟੀ ਦੇ ਦਫ਼ਤਰ ਵਿੱਚ ਦਵਾਈ ਲੈਣ ਲਈ ਆਉਂਦਾ ਹੈ ਕਿਉਂਕਿ ਉੱਥੇ ਰੈਗੂਲਰ ਡਿਸਪੈਂਸਰੀ ਚੱਲ ਰਹੀ ਹੈ ਉੱਥੇ ਦਵਾਈ ਦੇ ਨਾਲ ਲੋਕਾਂ ਨੂੰ ਵਾਹਿਗੁਰੂ ਦੇ ਨਾਮ ਦਾ ਸਿਮਰਨ ਗੁਰਬਾਣੀ ਦਾ ਪਾਠ ਕਰਨ ਦੀ ਵੀ ਓਪਰਚੁਨਿਟੀ ਮਿਲਦੀ ਹੈ। ਮੈਂ ਸਮਝਦਾ ਹਾਂ ਕਿ ਦੁਨੀਆਂ ਦੀਆਂ ਬਹੁਤ ਸਾਰੀਆਂ ਸੁਸਾਇਟੀਆਂ ਹੋਣਗੀਆਂ ਲੇਕਿਨ ਸ਼੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਇੱਕ ਐਸੀ ਆਦਰਸ਼ਕ ਸੁਸਾਇਟੀ ਹੈ ਜੋ ਸਾਰੀ ਦੁਨੀਆਂ ਦੀਆਂ ਸਮਾਜਿਕ ਸੰਸਥਾਵਾਂ ਲਈ ਇੱਕ ਮਿਸਾਲ ਦੇ ਰੂਪ ਵਿੱਚ ਪੇਸ਼ ਕੀਤੀ ਜਾ ਸਕਦੀ ਹੈ। ਔਰ ਮੈਂ ਚੜ੍ਹਦੀ ਕਲਾ ਡੈਕਟੀ ਉੱਤੇ ਜੋ ਸਾਡੇ ਦਰਸ਼ਕ ਅੱਜ ਇਸ ਸੁਸਾਇਟੀ ਦੇ ਮੈਡੀਕਲ ਕੈਂਪ ਨੂੰ ਇੱਥੇ ਕੀਤੀਆਂ ਜਾ ਰਹੀਆਂ ਸੇਵਾਵਾਂ ਨੂੰ ਦੇਖਦੇ ਹਨ ਤਾਂ ਮੇਰਾ ਵਿਸ਼ਵਾਸ ਹੈ ਹਰ ਦੇਖਣ ਵਾਲੇ ਇਨਸਾਨ ਨੂੰ ਮਨੁੱਖਤਾ ਦੀ ਭਲਾਈ ਲਈ ਲੋਕਾਂ ਦੀ ਸੇਵਾ ਲਈ ਜ਼ਰੂਰ ਪ੍ਰੇਰਣਾ ਅਤੇ ਸ਼ਕਤੀ ਮਿਲੇਗੀ ਅਤੇ ਸਾਰਾ ਸੰਸਾਰ ਸ਼੍ਰੀ ਸੁਖਮਨੀ ਸਾਹਿਬ ਦੀ ਲਾਈ ਬਾਣੀ ਤੋਂ ਪਾਠ ਲਾਭ ਉਠਾ ਕੇ ਆਪਣੇ ਦੁੱਖਾਂ ਦਾ ਨਾਸ਼ ਕਰਨ ਲਈ ਸੁੱਖਾਂ ਦੀ ਪ੍ਰਾਪਤੀ ਲਈ ਵਚਨਬੱਧ ਹੋਵੇਗਾ। ਉਹ ਦਿਨ ਦੂਰ ਨਹੀਂ ਜਦੋਂ ਗੁਰਬਾਣੀ ਦੀ ਇਹ ਕਲਾ ਗੁਰਬਾਣੀ ਦੀ ਇਹ ਜ਼ਾਰਾ ਸ਼ਕਤੀ ਜਿਸ ਤਰ੍ਹਾਂ ਸਰ ਜਸਵੀਰ ਸਿੰਘ ਨੂੰ ਦੱਸ ਰਹੇ ਸਨ ਕਿ ਇੱਥੇ ਵਰਤਦੀ ਹੈ ਇਹ ਘਰ ਘਰ ਵਿੱਚ ਵਰਤੇਗੀ ਅਤੇ ਸ਼੍ਰੀ ਸੁਖਮਨੀ ਸਾਹਿਬ ਦੀ ਬਾਣੀ ਸਾਰੇ ਸੰਸਾਰ ਦੇ ਲੋਕਾਂ ਨੂੰ ਗੁਰਬਾਣੀ ਦਾ ਮਹਾਨ ਉਪਦੇਸ਼ ਰੋਗਾਂ ਦਾ ਨਾਸ਼ ਕਰਨ ਲਈ ਸ੍ਰੀ ਹਰਕ੍ਰਿਸ਼ਨ 'ਤੇ ਆਈ ਹੈ ਜਿਸ ਵਿਖੇ ਸਭ ਦੁਖਦਾਏ ਕੇਵਲ ਅਤੇ ਕੇਵਲ ਸਿੱਖ ਧਰਮ ਐਸਾ ਧਰਮ ਹੈ ਜਿਸ ਵਿੱਚ ਰੋਗਾਂ ਨੂੰ ਨਾਸ਼ ਕਰਨ ਦੀ ਸ਼ਕਤੀ ਹੈ ਸੁੱਖਾਂ ਨੂੰ ਪ੍ਰਦਾਨ ਕਰਨ ਦੀ ਸ਼ਕਤੀ ਹੈ ਸਰਬੱਤ ਦੇ ਭਲੇ ਦੀ ਸ਼ਕਤੀ ਹੈ ਅਤੇ ਸਾਰੇ ਸੰਸਾਰ ਦੇ ਲੋਕਾਂ ਨੂੰ ਅਗਵਾਈ ਦੇਣ ਦੀ ਸ਼ਕਤੀ ਹੈ। ਇਹਨਾਂ ਸ਼ਬਦਾਂ ਨਾਲ ਮੈਂ ਸ਼੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਦੇ ਸਾਰੇ ਮੈਂਬਰਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹੋਇਆ ਅਸੀਸ ਦਿੰਦਾ ਹਾਂ ਕਿ ਤੁਸੀਂ ਜੀਵਨ ਪ੍ਰਯੰਤ ਗੁਰੂ ਮਹਾਰਾਜ ਦੀ ਬਾਣੀ ਨਾਲ ਜੁੜ ਕੇ ਸੰਗਤਾਂ ਨੂੰ ਜੋੜ ਕੇ ਇਹ ਦੁੱਖਾਂ ਦੇ ਨਾਸ਼ ਕਰਨ ਦੀ ਰਾਹ ਦੱਸਦੇ ਰਹੋਗੇ। ਵਾਹਿਗੁਰੂ ਜੀ ਕਾ ਖਾਲਸਾ। ਆਪ ਜੀ ਦੇਖ ਰਹੇ ਹੋ ਪਟਿਆਲਾ ਟੀਵੀ। ਪਟਿਆਲਾ ਟੀਵੀ ਜੋੜੇ ਆਪ ਜੀ ਨੂੰ ਸੋਹਣੇ ਪੰਜਾਬ ਅਤੇ ਦੇਸ਼ ਨਾਲ। ਹਮੇਸ਼ਾ ਦੇਖਦੇ ਰਹੋ ਪਟਿਆਲਾ ਟੀਵੀ। ਗੁਰੂ ਨਾਨਕ ਇੰਸਟੀਚਿਊਟ ਆਫ ਮੈਡੀਕਲ ਟੈਕਨੋਲੋਜੀ ਦੁਬਈ ਗਲੋਬਲ ਅਚੀਵਰ ਅਵਾਰਡ ਨਾਲ ਸਨਮਾਨਿਤ IPMT ਯੂਨੀਵਰਸਿਟੀ ਅਤੇ PTU ਤੋਂ ਮਾਨਤਾ ਪ੍ਰਾਪਤ। 10ਵੀਂ ਅਤੇ +2 ਤੋਂ ਬਾਅਦ OT, DMLT, ਐਕਸ-ਰੇ, ਆਪਥਲੈਮਿਕ ਅਸਿਸਟੈਂਟ, ECG, ਫਿਜ਼ੀਓਥੈਰੇਪੀ ਡਿਪਲੋਮੇ। ਇੱਥੇ ਕੰਪਿਊਟਰਾਈਜ਼ਡ ਲੈਬ, ਆਪਰੇਸ਼ਨ ਥੀਏਟਰ, ਐਕਸ-ਰੇ ਪਲਾਂਟ, ECG ਮਸ਼ੀਨ, ਆਈ ਟੈਸਟਿੰਗ ਅਤੇ ਚਸ਼ਮੇ ਬਣਾਉਣ ਦੀਆਂ ਮਸ਼ੀਨਾਂ ਵੀ ਮੌਜੂਦ ਹਨ। ਹੋਸਟਲ ਵਿੱਚ ਖਾਣੇ ਦਾ ਖਾਸ ਪ੍ਰਬੰਧ। ਅੱਜ ਹੀ ਸੰਪਰਕ ਕਰੋ ਗੁਰੂ ਨਾਨਕ ਇੰਸਟੀਚਿਊਟ ਆਫ ਮੈਡੀਕਲ ਟੈਕਨੋਲੋਜੀ, ਮੇਨ ਰੋਡ, ਫੈਕਟਰੀ ਏਰੀਆ, ਨੇੜੇ ਸ਼ਿਵ ਮੰਦਿਰ, ਪਟਿਆਲਾ।